बिस्मिल्लाहिर्रहमानिर्रहीम। अस्सलाम वालेकुम ਦੋਸਤੋ, ਮੈਂ ਕੀ ਮੀਆਂ ਮੁਹੰਮਦ ਅਜ਼ੀਮ ਨਵੇਂ ਨੁਸਖੇ ਨਾਲ ਹਾਜ਼ਰ ਹੋਇਆ। ਦੋਸਤੋ, ਨੁਸਖਾ ਦੱਸਣ ਤੋਂ ਪਹਿਲੇ ਤੁਹਾਡੇ ਨਾਲ ਇੱਕ ਡਿਸਕਸ਼ਨ ਕਰਨਾ ਚਾਹ ਰਿਹਾ। ਇਹ ਡਿਸਕਸ਼ਨ, ਇਹ ਗੱਲਬਾਤ ਸਰਦੀ ਦੇ ਮੁਤਲਕ ਕਰਨਾ ਚਾਹ ਰਿਹਾ। ਦੇਖੋ, ਅੱਜ ਕੱਲ੍ਹ ਸਰਦੀ ਖੁਸ਼ਕ ਪੈਣ ਡਈ ਹੈ, ਬਾਰਿਸ਼ ਵੀ ਨਹੀਂ ਹੋਈ। ਜਿਹੜੇ ਲੋਕ ਘਰੋਂ ਬਾਹਰ ਨਿਕਲਦੇ ਨੇ ਉਹ ਵਿਚਾਰੇ ਮਜਬੂਰ ਨੇ। ਕਿਸੇ ਨੂੰ ਅੱਖਾਂ ਦੀ ਅਲਰਜੀ ਹੋਣ ਡਈ ਹੈ, ਕਿਸੇ ਨੂੰ ਖਾਂਸੀ ਹੋਣ ਡਈ ਹੈ, ਕਿਸੇ ਨੂੰ ਨਜ਼ਲਾ ਹੈ, ਕਿਸੇ ਨੂੰ ਬਲਗਮ ਆਉਣ ਡਈ ਹੈ। ਬਹੁਤ ਮਜਬੂਰ ਨੇ ਲੋਕ, ਕਿਉਂਕਿ ਬਾਰਿਸ਼ ਨਾ ਹੋਣ ਦੀ ਵਜ੍ਹਾ ਤੋਂ ਨਾ ਸਰਦੀ ਭਰਪੂਰ ਆ ਰਹੀ ਹੈ ਤੇ ਨਾ ਉਹਦੇ ਵਿੱਚ ਕੋਈ ਤਬਦੀਲੀ ਆ ਰਹੀ ਹੈ, ਤੇ ਸਮੋਕ ਵੀ ਵੱਧਦੀ ਜਾਣ ਰਹੀ ਹੈ। ਮੈਂ ਚਾਹੁੰਦਾ ਇਹਨਾਂ ਚੀਜ਼ਾਂ ਦਾ ਕੋਈ ਨਾ ਕੋਈ ਹੱਲ ਕੱਢੀਏ ਤਾਂ ਕਿ ਤੁਸੀਂ ਲੋਕ ਬਿਹਤਰ ਰਹੋ, ਤਾਂ ਕਿ ਕੰਮਾਂ ਤੇ ਵੀ ਜਾਣਾ ਹੈ। ਕੰਮ ਕਰੋਗੇ ਤੇ ਘਰ ਦੇ ਅਖਰਾਜਾਤ ਚੱਲਣਗੇ। ਮੈਂ ਚਾਹੁੰਦਾ ਕਿ ਤੁਹਾਡੇ ਲਈ ਕੋਈ ਐਸੀ ਚੀਜ਼ ਲੈ ਕੇ ਆਵਾਂ ਜਿਹੜੀ ਕਿ ਤੁਹਾਡੇ ਲਈ ਬਿਹਤਰ ਹੋ ਜੇ। ਅੱਜ ਕੱਲ੍ਹ ਛੋਟੇ ਛੋਟੇ ਬੱਚੇ ਖਾਂਸੀ ਦੇ ਵਿੱਚ ਬੜੇ ਬਿਮਾਰ ਨੇ। ਕੁਛ ਦੋਸਤ ਜਿਹੜੇ ਦੋਸਤਾਂ 'ਚ ਬਹਿ ਕੇ ਖਾਂਸੀ ਵੀ ਨਹੀਂ ਕਰ ਸਕਦੇ, ਨਜ਼ਲਾ ਜ਼ੁਕਾਮ ਜਿਹੜਾ ਉਹ ਉਹਨਾਂ ਨੂੰ ਪਰੇਸ਼ਾਨ ਕਰਦਾ। ਹੁਣ ਦੋਸਤਾਂ ਦੇ ਵਿੱਚ ਜਿਹੜਾ ਨਾ ਬਹੁਤ ਜੇ ਦੋਸਤ ਖਾਂਸੀ ਦਾ ਸ਼ਿਕਾਰ ਹੈ। ਅਕਸਰ ਦੋਸਤਾਂ 'ਚ ਬਹਿ ਕੇ ਖਾਂਸੀ ਕਰਨ ਤੋਂ ਆਵਾਜ਼ਾਰ ਨੇ। ਨਜ਼ਲੇ ਜ਼ੁਕਾਮ ਦੀ ਵਜ੍ਹਾ ਤੋਂ ਸ਼ਰਮਿੰਦਗੀ ਦਾ ਬਹਿਸ ਤੇ ਵਿਚਾਰੇ ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਆਓ ਤੁਹਾਨੂੰ ਇੱਕ ਨੁਸਖਾ ਦੱਸਦੇ ਹਾਂ, ਇਸਤੇਮਾਲ ਕਰੋ, ਤੁਹਾਡੇ ਲਈ ਬਹੁਤ ਅੱਛਾ ਹੈ। 1 ਕੱਪ ਪਾਣੀ, ਉਹਦੇ ਵਿੱਚ 1 ਲੌਂਗ, 1 ਦਾਲਚੀਨੀ ਦਾ ਪੀਸ, ਥੋੜਾ ਜਿਹਾ ਅਦਰਕ ਦਾ ਪੀਸ ਤੇ ਥੋੜਾ ਜਿਹਾ ਪੁਦੀਨਾ ਪਾ ਲੈਣਾ। ਇਹਨੂੰ 2-3 ਉਬਾਲੇ ਦੇ ਕੇ ਇਹਦੇ ਵਿੱਚ ਸ਼ਹਿਦ ਪਾ ਲੈਣਾ। ਦਿਨ 'ਚ 2-3 ਦਫਾ ਪੀਆ ਕਰੋ, ਬਿਹਤਰ ਹੋ ਜਾਂਦਾ। ਖਾਂਸੀ ਵੀ ਠੀਕ ਹੋ ਜਾਏਗੀ, ਨਜ਼ਲਾ ਵੀ ਠੀਕ ਹੋ ਜਾਏਗਾ ਤੇ ਬਹੁਤ ਜ਼ਿਆਦਾ ਬਿਮਾਰੀਆਂ ਤੋਂ ਵੀ ਬਚ ਜਾਓਗੇ। ਇਹ ਨੁਸਖਾ ਆਪ ਵੀ ਇਸਤੇਮਾਲ ਕਰੋ, ਆਪਣੇ ਭੈਣ ਭਰਾਵਾਂ ਨੂੰ ਵੀ ਇਸਤੇਮਾਲ ਕਰਾਓ। ਕੋਸ਼ਿਸ਼ ਕਰੋ ਆਪਣਾ ਮੂੰਹ ਸਿਰ ਢੱਕ ਕੇ ਬਾਹਰ ਨਿਕਲੋ। ਠੀਕ ਹੈ ਦੋਸਤੋ, ਮੈਂ ਸੋਸ਼ਲ ਮੀਡੀਆ ਤੇ ਮੌਜੂਦ ਹਾਂ। ਮੇਰਾ ਨੰਬਰ ਸਕਰੀਨ ਤੇ ਮੌਜੂਦ ਹੈ। ਵਸਲਾਮ।